ਕਿਸਾਨਾਂ ਵੱਲੋਂ ਕੱਲ ਹਰਿਆਣੇ ਵਿੱਚ ਹੋਏ ਲਾਠੀ ਚਾਰਜ ਨੂੰ ਲੈ ਕੇ ਅੱਜ ਚੱਕਾ ਜਾਮ ਕੀਤਾ ਗਿਆ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵੇਲੇ ਜਲੰਧਰ ਦੇ ਪੀਏਪੀ ਚੌਂਕ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਬੈਰੀਕੇਡਿੰਗ ਲਗਾ ਕੇ ਟ੍ਰੈਫਿਕ ਜਿਹੜਾ ਆ ਉਹ ਸਾਰਾ ਰੋਕ ਦਿੱਤਾ ਗਿਆ ਹੈ। ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ, ਰੋਕੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਤੁਸੀਂ ਦੇਖ ਰਹੇ ਹੋ ਇਸ ਵੇਲੇ ਲਾਈਵ ਤਸਵੀਰਾਂ ਜਲੰਧਰ ਦੇ ਪੀਏਬੀ ਚੌਂਕ ਦੇ ਆ। ਜੇ ਤੁਸੀਂ ਘਰੋਂ ਬਾਹਰ ਨਹੀਂ ਨਿਕਲੇ ਜਾਂ ਤੁਹਾਡਾ ਫਗਵਾੜੇ ਵੱਲ ਨੂੰ ਜਾਣ ਦਾ ਕਿਤੇ ਪਲਾਨ ਹੈ ਪੀਏਬੀ ਦੇ ਰਾਹੀਂ, ਤਾਂ ਤੁਹਾਨੂੰ ਦੱਸ ਦਈਏ ਕਿ 2 ਵਜੇ ਤੱਕ ਚੱਕਾ ਜਾਮ ਕੀਤਾ ਜਾਣਾ ਹੈ ਕਿਸਾਨਾਂ ਦੇ ਵੱਲੋਂ। 2 ਵਜੇ ਤੱਕ ਆਵਾਜਾਈ ਜਲੰਧਰ ਤੋਂ ਫਗਵਾੜਾ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀ ਗਈ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦਾ ਜਿਹੜਾ ਕਾਫਲਾ ਰੋਕਣਾ ਸ਼ੁਰੂ ਕਰ ਦਿੱਤਾ ਹੈ। ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਜਿਹੜਾ ਜਾਮ ਹੋ ਚੁੱਕਾ ਹੈ। ਅੱਜ ਜਲੰਧਰ ਤੋਂ ਬਾਹਰ ਪੀਏਪੀ ਦੇ ਰਾਹੀਂ ਨਿਕਲਣ ਦਾ ਸੋਚ ਰਹੇ ਆ ਤੇ 2 ਵਜੇ ਤੱਕ ਉਹ ਆਪਣੇ ਪਲਾਨ ਜਿਹੜੇ ਨੇ ਉਹ ਕੈਂਸਲ ਕਰ ਦੇਣ, ਕਿਉਂਕਿ 2 ਵਜੇ ਤੱਕ ਕਿਸਾਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਚੱਕਾ ਜਾਮ ਕਰ ਦਿੱਤਾ ਗਿਆ ਹੈ। ਜਿਹੜਾ ਪੀਏਪੀ ਮੇਨ ਹਾਈਵੇ ਆ ਉਹ ਪੂਰੀ ਤਰ੍ਹਾਂ ਨਾਲ ਜਾਮ ਕਰ ਦਿੱਤਾ ਗਿਆ। ਤੁਸੀਂ ਲਾਈਵ ਤਸਵੀਰਾਂ ਇਸ ਵੇਲੇ ਵੇਖ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਹਰਿਆਣੇ ਦੇ ਵਿੱਚ ਕਿਸਾਨਾਂ ਦੇ ਉੱਤੇ ਹੋਏ ਲਾਠੀ ਚਾਰਜ ਨੂੰ ਲੈ ਕੇ ਜਿਹੜਾ ਅੱਜ ਰੋਸ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਵਿੱਚ, ਜਿਸ ਦੇ ਚੱਲਦੇ ਅੱਜ 12 ਵਜੇ ਤੋਂ ਲੈ ਕੇ 2 ਵਜੇ ਤੱਕ ਪੀਏਪੀ ਜਾਮ ਕਰ ਦਿੱਤਾ ਗਿਆ ਹੈ। ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਆਰਮੀ ਦੀਆਂ ਜਿਹੜੀਆਂ ਬੱਸਿਸ ਨੇ ਟਰੱਕ ਨੇ ਉਹ ਵੀ ਜਾਮ ਦੇ ਵਿੱਚ ਖੜ੍ਹੇ ਨੇ। ਅਤੇ ਜੇ ਤੁਸੀਂ ਪਲਾਨ ਬਣਾ ਰਹੇ ਹੋ ਕਿ ਤੁਸੀਂ ਪੀਏਪੀ ਦੇ ਰਾਹੀਂ ਬਾਹਰ ਜਾਣਾ ਜਾਂ ਫਿਰ ਪੀਏਪੀ ਦੇ ਰਾਹੀਂ ਜਲੰਧਰ ਦੇ ਅੰਦਰ ਆਉਣਾ ਹੈ, ਤਾਂ ਤੁਸੀਂ ਆਪਣਾ ਪਲਾਨ 2 ਵਜੇ ਤੱਕ ਕੈਂਸਲ ਕਰ ਦਿਓ, ਕਿਉਂਕਿ 2 ਵਜੇ ਤੱਕ ਕਿਸਾਨਾਂ ਨੇ ਚੱਕਾ ਜਾਮ ਕਰਨਾ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿਸਾਨ ਪਹੁੰਚ ਚੁੱਕੇ ਨੇ, ਗੱਡੀਆਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਗਿਆ ਹੈ, ਰਾਹ ਦੇ ਵਿੱਚ ਗੱਡੀ ਲਗਾ ਕੇ ਟ੍ਰੈਫਿਕ ਜਿਹੜਾ ਰੋਕ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪੀਏਪੀ ਜਾਮ ਕਰ ਦਿੱਤਾ ਗਿਆ ਹੈ, ਨਾ ਕਿਸੇ ਪਾਸੇ ਗੱਡੀਆਂ ਨੂੰ ਅੰਦਰ ਆਉਣ ਦਿੱਤਾ ਜਾ ਰਿਹਾ ਜਲੰਧਰ ਦੇ, ਨਾ ਬਾਹਰ ਜਾਣ ਦਿੱਤਾ ਜਾ ਰਿਹਾ। ਦੋਵੇਂ ਪਾਸਿਓ ਪੀਏਪੀ ਜਿਹੜਾ ਆ ਉਹ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਦੋਂ ਚੱਕਾ ਜਾਮ ਕੀਤਾ ਜਾਂਦਾ ਹੈ ਤਾਂ ਕੁਛ ਹੀ ਦੂਰੀ 'ਤੇ ਪੁਲਿਸ ਖੜ੍ਹੀ ਹੁੰਦੀ ਹੈ ਜੋ ਟ੍ਰੈਫਿਕ ਨੂੰ ਪਹਿਲਾਂ ਹੀ ਡਾਈਵਰਟ ਕਰ ਦਿੰਦੀ ਹੈ, ਲੇਕਿਨ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇੱਦਾਂ ਦੇ ਪ੍ਰਬੰਧ ਨਹੀਂ ਦਿਖੇ ਕਿ ਜਿਹਦੇ ਰਾਹੀਂ ਉਹ ਲੋਕਾਂ ਨੂੰ ਪਹਿਲਾਂ ਹੀ ਅਵੇਅਰ ਕਰ ਸਕੇ ਕਿ ਅੱਗੇ ਨਾ ਜਾਓ, ਅੱਗੇ ਧਰਨਾ ਹੋਣਾ ਜਾਂ ਫਿਰ ਅੱਗੇ ਚੱਕਾ ਜਾਮ ਹੋਣਾ ਹੈ। ਕਿਉਂਕਿ ਕੁਛ ਦਿਨ ਪਹਿਲਾਂ ਜਦੋਂ ਕਿਸਾਨਾਂ ਦਾ ਪ੍ਰੋਟੈਸਟ ਸੀਗਾ ਉਦੋਂ ਕੁਛ ਹੀ ਦੂਰੀ 'ਤੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਟੀਮ ਪੂਰੀ ਤਰ੍ਹਾਂ ਨਾਲ ਮੁਸ਼ਤੈਦ ਹੁੰਦੀ ਸੀਗੀ, ਜੇ ਕੋਈ ਉੱਧਰਲੇ ਰਾਹ ਦੇ ਪਾਸੇ ਜਾਂਦਾ ਸੀ ਤਾਂ ਉਹਨੂੰ ਪਹਿਲਾਂ ਹੀ ਰਾਹ ਜਿਹੜਾ ਡਾਈਵਰਟ ਕਰ ਦਿੱਤਾ ਜਾਂਦਾ ਸੀ ਤਾਂ ਕਿ ਉਹ ਖੱਜਲ ਨਾ ਹੋਵੇ। ਫਿਲਹਾਲ ਅੱਜ ਲੋਕ ਜਿਹੜੇ ਨੇ ਉਹ ਅੱਗੇ ਆ ਰਹੇ ਨੇ ਅਤੇ
ਇਹਦਾ ਨਤੀਜਾ ਇਹੀ ਹੈ ਕਿ ਭਾਰੀ ਜਿਹੜਾ ਆ ਰਸ਼ ਜਿਹੜਾ ਇੱਥੇ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। देख सकते हो कि एम्बुलेंस जिहड़ी आ फिलहाल किसानों को राह मंग रही है। हुण रास्ता दे दिता गया है एम्बुलेंस नू। ਕੀ ਹੋਈ ਆ ਜੋ ਸਾਡੇ ਨਾਲ ਸਾਡੇ ਕਿਸਾਨਾਂ ਤੇ ਖੱਟਰ ਸਰਕਾਰ ਨੇ ਕੱਲ ਬਹੁਤ ਬੁਰੀ ਤਰ੍ਹਾਂ SDM ਸਾਹਿਬ ਨੇ ਬਿਆਨ ਦਿੱਤਾ ਸੀ। ਸਿਰ ਫੋੜ ਦਿਓ, ਲੱਤਾਂ ਫੋੜ ਦਿਓ। ਉਹਦੇ ਸੰਬੰਧ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ 2 ਘੰਟੇ ਸੰਯੁਕਤ ਮੋਰਚੇ ਵੱਲੋਂ ਕਾ ਲਿਆ, ਜੋ ਅਸੀਂ ਅੱਜ ਨੈਸ਼ਨਲ ਹਾਈਵੇ PAP ਦੇ ਵਿੱਚ ਜਾਮ ਕੀਤਾ। ਸਾਰੇ ਪੰਜਾਬ ਦੇ ਵਿੱਚ ਅੱਜ ਤਕਰੀਬਨ 2 ਘੰਟੇ ਚੱਕਾ ਜਾਮ ਰਹੇਗਾ। ਸਰ, ਕਿ ਹਰਿਆਣਾ ਵਿੱਚ ਅੱਜ ਕਿਸਾਨਾਂ ਦੇ ਵੀ ਕਿਸਾਨਾਂ ਵੱਲੋਂ ਇੱਕ BJP ਲੀਡਰ ਦਾ ਕੁੱਟਮਾਰ ਕੀਤੀ ਗਈ ਹੈ, ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਦੇਖੋ, ਜਦੋਂ ਅਸੀਂ ਇਹ ਸਾਡਾ ਘੱਟੋ ਘੱਟ 9 ਮਹੀਨੇ ਤੋਂ ਉੱਪਰ ਹੋ ਗਿਆ ਸਾਡਾ ਦਿੱਲੀ ਸੰਘਰਸ਼ ਚੱਲਦੇ ਨੂੰ, ਉਸ ਤੋਂ ਪਹਿਲਾਂ ਸਾਡਾ ਪੰਜਾਬ ਦੇ ਵਿੱਚ ਵੀ ਚੱਲਦਾ, 1.5 ਸਾਲ ਤੋਂ ਉੱਪਰ ਹੋ ਗਿਆ ਅਸੀਂ ਇਹ ਕਾਲੇ ਕਾਨੂੰਨ ਨਾਲ ਲੜਾਈ ਲੜਦੇ ਨੂੰ। ਅਸੀਂ BJP ਦਾ ਟੋਟਲੀ ਬਾਈਕਾਟ ਕੀਤਾ ਹੋਇਆ ਆ 1.5 ਸਾਲ ਤੋਂ। ਅਸੀਂ ਉਹਨਾਂ ਨੂੰ ਦੱਸ ਰਹੇ ਹਾਂ, ਤੁਸੀਂ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਨਾ ਵੜੋ। ਉਹ ਫਿਰ ਪਤਾ ਨਹੀਂ ਜੁੱਤੀਆਂ ਖਾਣ ਨੂੰ ਆਉਂਦੇ ਆ, ਉਹ ਉਹਨਾਂ ਨੂੰ ਪਤਾ ਅਸੀਂ ਉਹਨਾਂ ਦੀਆਂ ਮਿਹਨਤਾਂ ਵੀ ਕਰ ਰਹੇ ਹਾਂ, ਅਸੀਂ ਤੁਸੀਂ ਨਾ ਵੜੋ, ਅਸੀਂ ਤੁਹਾਡਾ ਵਿਰੋਧ ਕਰ ਰਹੇ ਹਾਂ। ਉਹਨਾਂ ਨੂੰ ਕੋਈ ਸ਼ੌਂਕ ਹੋਊਗਾ ਜੁੱਤੀਆਂ ਖਾਣ ਦਾ, ਉਹ ਆਪਣੀ ਸੇਵਾ ਦੇ ਆਪ ਜਿਵੇਂ ਵਾਰ ਵਾਰ ਸਾਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਬੈਨਰ ਵੀ ਲਵਾ ਦਿੱਤੇ ਆ BJP ਦਾ ਟੋਟਲੀ ਬਾਈਕਾਟ ਵਾ। ਜੇ ਕੋਈ ਆਊਗਾ ਉਹ ਆਪਣੀ ਸੇਵਾ ਕਰਾਊਗਾ ਤਾਂ ਉਹ ਆਪ ਜ਼ਿੰਮੇਵਾਰ ਆ। ਜੇ ਹੁਣ ਆਪਾਂ ਕਿਸੇ ਨੂੰ ਕਹਿੰਦੇ ਤੂੰ ਸਾਡੇ ਪਿੰਡ 'ਚ ਨਹੀਂ ਆਉਣਾ, ਜੇ ਕੋਈ ਧੱਕੇ ਨਾ ਆਜੂਗਾ ਤਾਂ ਫਿਰ ਕੁੱਟਾ ਹੀ ਖਾਊਗਾ। ਅਸੀਂ ਜਿਹੜੇ ਤੁਹਾਡੇ ਦੋਨਾਂ ਨਾਲ ਜਨਤਾ ਨੂੰ ਦਿੱਕਤ ਹੋ ਰਹੀ ਹੈ, ਉਹਨੂੰ ਤੁਸੀਂ ਕੀ ਕਹਿ ਰਹੇ ਹੋ? ਦੇਖੋ, ਦਿੱਕਤ ਤਾਂ ਹੋ ਰਹੀ ਆ, ਜੋ ਹੁਣ ਸਾਡੇ ਕਿਸਾਨਾਂ ਨੂੰ ਕੁੱਟਿਆ ਆ ਉਹ ਸਰਕਾਰਾਂ ਨੂੰ ਚਾਹੀਦਾ ਨਾ। ਲੋਕ ਪਰੇਸ਼ਾਨ ਹੋ ਰਹੇ, ਸਰਕਾਰਾਂ ਨੂੰ ਦੇਖਣਾ ਚਾਹੀਦਾ। ਸਰ, ਤੁਸੀਂ ਮੰਤਰੀ ਆ ਜਾਂ ਵਿਧਾਇਕਾਂ ਦੇ ਘਰੋਂ ਠੀਕ ਕਰਾਓ ਕਿਉਂ ਨਹੀਂ ਕਰਦੇ? ਆਮ ਜਨਤਾ ਨੂੰ ਕਿਉਂ ਦਿੱਕਤ ਆ? ਅਸੀਂ ਸਾਰਿਆਂ ਦਾ ਘਰਾਓ ਕੀਤਾ, BJP ਦਾ ਅਸੀਂ ਮੇਨ BJP ਦਾ ਘਰਾਓ ਕਰ ਰਹੇ ਹਾਂ। BJP ਦੇ ਅਸੀਂ ਬਾਈਕਾਟ ਟੋਟਲੀ ਕੀਤਾ ਆ, ਅਸੀਂ ਸ਼ਹਿਰਾਂ ਦੇ ਵਿੱਚ ਜਦੋਂ ਵੀ ਸਾਡੇ ਆਉਂਦੇ ਆ ਅਸੀਂ ਉਹਨਾਂ ਦਾ ਟੋਟਲੀ ਬਾਈਕਾਟ ਕਰਾਓ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਨਾਲ PAP ਜਾਮ ਕਰ ਦਿੱਤਾ ਗਿਆ ਹੈ। ਗੱਡੀਆਂ ਦਾ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਰੋਕ ਦਿੱਤੀਆਂ ਗਈਆਂ, ਇੱਕ ਆਵਾਜਾਈ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀ ਗਈ ਹੈ।